महिलावां अपने हकों प्रति जागरूक करने लई अते महिलावां दी भलाई लई काम करन वाली संस्था दिशा वूमेन वेलफेयर ट्रस्ट वालों खेडा वतन पंजाब दियां विच गोल्ड मैडल प्राप्त करन वाली तानिया मट्टू नूं अज दुआबा ग्रुप विखे सन्मानित किया गया। दुआबा खालसा ट्रस्ट अते दिशा वूमेन वेलफेयर ट्रस्ट वालों सांझे तौर ते करवाए गए इस प्रोग्राम दौरान तानिया मट्टू नूं एक सर्टिफिकेट ट्रैक सूट अते नगद इनाम दे के सन्मानित किया गया। प्रोग्राम की वड्डी विशेषता यह रही कि प्रोग्राम के दौरान दुआबा ग्रुप तो प्रिंसीपल संदीप शर्मा वालों तानिया मट्टू की पढ़ाई अते खेड का खर्चा चुक का ऐलान भी मौके पर ही कर दिया गया, जदों कि दिशा ट्रस्ट वालों तानिया मट्टू नूं अपनी सेहत संभाल लई 1000 रुपए महीनावार मदद देने का ऐलान भी किया गया। होर वधेरे जानकारी सांझी करदे होए हरदीप कौर विरक ने दस्सिया कि तानिया मट्टू कुराली दे एक मध्यवर्गी परिवार तो संबंधित है। उसके सिर उपर पिता का साया नहीं, परंतु उसने कदे हिम्मत नहीं हारी। हैंडबाल की खेड खेडन लई उसनों जो मुढ़लियां चीज़ां की जरूरत सी वह भी उस कोल मौजूद नहीं सन, पर इस दे बावजूद उसके हौसले नूं सलाम करनी बनती है कि उसने खेडां वतन पंजाब दियां विच हैंडबाल विच खेड विच गोल्ड मैडल प्राप्त किया। इस दौरान तानिया मट्टू नूं दिशा ट्रस्ट वालों विक्टरी सर्टिफिकेट एक ट्रैक सूट अते नगद इनाम दे के सन्मानित किया गया। इस मौके दिशा ट्रस्ट के प्रधान हरदीप कौर विरक ने दुआबा ग्रुप के मैनेजिंग वाइस चेयरमैन सरदार एस एस संघा एग्जीक्यूटिव वाइस चेयरमैन सरदार मनजीत सिंह का धन्यवाद करते हुए कहा कि दिशा ट्रस्ट के उपराले नूं बूर पिया है ते एक मध्यवर्गी परिवार की बच्ची का खर्चा दुआबा ग्रुप ऑफ कॉलेजेज वालों हुण चुकिया जाएगा। मीडिया नाल होर वधेरे गलबात करते हुए उन्होंने कहा कि दिशा ट्रस्ट का उद्देश महिलावां नूं आर्थिक तौर पर निर्भर बनाना है, जिसके लिए ट्रस्ट वालों निरंतर जतन जारी हैं। जे न्यूज पंजाबी लई ममता मनप्रीत की विशेष रिपोर्ट। सत श्री अकाल दोस्तों, मैं ममता शर्मा एक फिर तुहाडे सामने हाजिर हाँ। जिदा कि तुहानू ऑलवेज मैं दसदी हाँ कि असी कुछ ना कुछ नवेकला तुहाडे वास्ते लभ के लैके आने हैं। कभी असी त्यौहारां च लै जांदे हाँ, कभी असी तुहानू किसी स्टोरी वल लै जांदे हाँ। अज मैं तुहानू एक इहो जिहा बचना मिलाण जा रही हाँ जिहड़ा कि तुहानू पता होएगा कि खेडां पंजाब दी जिहड़ियां हैगियां खेडां वतन पंजाब दियां अजकल बहुत मतलब कहिंदे ना न्यूज़ विच हाईलाइट हो रही ने और बहुत बच्चे जिहड़े हैगे अपने पंजाब दे इहदे विच नाम कमा रहे हैं। उहदे विचों एक बच्ची हैगी है तानिया जिन्हें कि इस खेडां विच जिहड़ा हैगा अपना नाम कमाया। पहला तो मैं तुहानू उस बच्चे नाल मिलावांगी, दो मिनट उस बच्चे नाल गल होएगी, उस तो बाद इस बच्चे नूं जिहड़ी भी कहिंदे ना हर एक जे कोई परेशानी विच हैगा तो उहनूं साथ देण वास्ते कितना कितो कोई ना कोई रब्बी रूप बन के जिहड़ा हैगा उह सहूलत मिल जाती हैगी। इसी बच्चे की जिदा यह बच्चा परिवारिक तौर पर बच्चे नूं फाइनैंशियल प्रॉब्लम्स चल रही सीगियां तां बच्चे नूं रब्बी रूप बन के आपां कह सकते हैं कि दिशा ट्रस्ट और दुआबा कॉलेज ने मिलकर जिहड़ा हैगा बच्चे नूं बहुत वधिया सपोर्ट दित्ती है। कॉलेज वालों जिहड़ा हैगा बच्चे की पढ़ाई जिहड़ी हैगी लाइफ टाइम बच्चा जिन्ना भी पढ़ना चाहेगा बच्चे नूं जिन्नियां क खेडां च बच्चा जिन्ना क पार्टीसपेट करना चाहता है नैशनल इंटरनेशनल वर्ल्डवाइड जिथे तक बच्चा जाना चाहता हैगा कॉलेज हैगा बच्चे नूं स्टडी विच प्लस इन्हां खेडां विच हैल्प करेगा। और सेम सपोर्ट जिहड़ी हैगी है दिशा ट्रस्ट वालों भी बच्चे नूं दित्ती जा रही है। और पहला आप बच्चे गल करांगे फिर आप जो है दिशा ट्रस्ट जो मैडम है हरदीप विक आप उन्होंने गल करांगे। हाँ बेटे, पहला तो तुसी दसो भी तुहाडे मन विच खेडां वास्ते किद्दां आया? सर मैं इदां ही रनिंग वगैरह करन जांदी सीगी ग्राउंड, उत्थे मैं देखदी सीगी इदां बच्चे खेलदे सीगे हैंडबॉल, उदां उत्थे इक कोच है सर हरविंदर सर, उन्होंने मैनू सिलेक्ट कर लिया, मैं इदा ही खेलन लग गई। केड़ी क्लास तो बेटे गेम शुरू की थी? मैं 9th तो की थी। अच्छा, मतलब बहुत वधिया तुसी एफर्ट किया कि तुसी दो साल विच ही गेम नूं तुसी इन्ना क मतलब हाई लेवल ते रह गए, मतलब तुसी मतलब मन लगदा दिन रात मेहनत की है। यस मैम। चलो ठीक है बेटे, थैंक यू। हम असी गल करांगे बच्ची दी मदर दे नाल। अच्छा तुसी मैनू दसना हैगा कि जदों तुहाडे बच्चे ने मतलब खेडां विच पार्टिसिपेशन कीता तुहानू इस बच्चे नूं कह लो कि अगे वधावा देण विच की औकड़ां आईयां और किन्ने किन्ने साथ दित्ता? हाँ जी दे आ जी साथ दा, मैं हौसला ही दे सकदे ते जी ज्यादा तां बच्चे नूं वी करो जी अगे, बस कहिंदे रहे मम्मा मैं इह करना वो करना, मैं कहा करो, मैं कदी नहीं रोके आ जी वी वधिया, मैनूं तां बहुत खुशी हुंदी है जी भी बच्ची अगे वधे जी पढ़े लिखे जो की इच्छा है, मैं तो कदी नहीं कुछ कहा जी। हुण तुहानूं किदां लग रहा जदों बच्चे दा मतलब कह लो कि गोल्ड मैडल आ गया? हाँ जी बहुत वधिया लग रहा जी, मैं तो बहुत खुशी हुई जी सुन के, जिस दिन फोन आया तानिया का भी मम्मा जित गए, असी शाम नूं फोन आया जी जद खेल के हटे भी शाम नूं जी,
ਮੇ ਮੰਮਾ ਅਸੀਂ ਜਿੱਤ ਗਏ ਸਾਰਿਆਂ ਨੇ ਬਹੁਤ ਖੁਸ਼ੀ ਮਨਾਈ ਜੀ ਬਹੁਤ ਜ਼ਿਆਦਾ ਖੁਸ਼ੀ ਹੋਈ ਜੀ ਬਹੁਤ ਵਧੀਆ ਲੱਗਿਆ ਜੀ ਧੰਨਵਾਦ ਹੁਣ ਅਸੀਂ ਤੁਹਾਡੀ ਗੱਲ ਕਰਾਵਾਂਗੇ ਦਿਸ਼ਾ ਟਰੱਸਟ ਦੇ ਮੈਡਮ ਹਰਦੀਪ ਵਿਰਕ ਦੇ ਨਾਲ ਪਹਿਲਾਂ ਤਾਂ ਉਹੀ ਮੈਂ ਪਹਿਲਾਂ ਵੀ ਮੇਰੀ ਹੁਣੇ ਕਿਸੇ ਨਾਲ ਗੱਲ ਹੋਈ ਸੀ ਕਿ ਦਿਸ਼ਾ ਟਰੱਸਟ ਕਿਸੇ ਵੀ ਇੰਟਰੋ ਦਾ ਹੁਣ ਮੁਹਤਾਜ ਨਹੀਂ ਰਹਿ ਗਿਆ ਕਿਉਂਕਿ ਦਿਸ਼ਾ ਟਰੱਸਟ ਨੇ ਬਹੁਤ ਇਦਾਂ ਦੇ ਉਪਰਾਲੇ ਕਰ ਦਿੱਤੇ ਹੈਗੇ ਕਿ ਜਿਹੜੇ ਦੀ ਹੁਣ ਆਪਾਂ ਗਿਣਤੀ ਨਹੀਂ ਕਰ ਸਕਦੇ ਹੈਗੇ ਕਿ ਉਹ ਅਣਗਿਣਤ ਹੁੰਦੇ ਜਾ ਰਹੇ ਕਿਉਂਕਿ ਡੇ ਬਾਏ ਡੇ ਦਿਸ਼ਾ ਟਰੱਸਟ ਜਿਹੜਾ ਹੈਗਾ ਕੁਛ ਨਾ ਕੁਛ ਆਪਣੀ ਕਹਿੰਦੇ ਨਾ ਸੁਰਖੀਆਂ ਵਿੱਚ ਕੁਛ ਨਾ ਕੁਛ ਐਡ ਹੁੰਦਾ ਜਾ ਰਿਹਾ ਤੇ ਆਓ ਅਸੀਂ ਤੁਹਾਨੂੰ ਹੁਣ ਮਿਲਵਾਉਂਦੇ ਹਾਂ ਮੈਡਮ ਹਰਦੀਪ ਵਿਰਕ ਨਾਲ ਜਿਹੜੇ ਤੁਹਾਨੂੰ ਆਪਣੀ ਟਰੱਸਟ ਬਾਰੇ ਦੋ ਗੱਲਾਂ ਦੱਸਣਗੇ ਦੇਖੋ ਮੈਡਮ ਦਿਸ਼ਾ ਟਰੱਸਟ ਦੇ ਬਾਰੇ ਤੁਸੀਂ ਬਾਖੂਬੀ ਨਾਲ ਜੁੜੇ ਹੋਏ ਆ ਪਿਛਲੇ ਲੰਬੇ ਤੋਂ ਸਮੇਂ ਤੋਂ ਜਾਣਦੇ ਹੋ ਤੁਹਾਨੂੰ ਪਤਾ ਹੈ ਕਿ ਦਿਸ਼ਾ ਟਰੱਸਟ ਕੀ ਕੰਮ ਕਰ ਰਿਹਾ ਪਰ ਮੇਰੀ ਹਮੇਸ਼ਾ ਇੱਕੋ ਹੀ ਸੋਚ ਰਹੀ ਹੈ ਕਿ ਅਸੀਂ ਹਮੇਸ਼ਾ ਹੈਗਾ ਜਿਹੜਾ ਕਹਿੰਦੇ ਹੈਗੇ ਕਿ ਜਿਹੜਾ ਧਰਤੀ ਦੇ ਵਿੱਚੋਂ ਪਾਣੀ ਅਤੇ ਕੁੱਖਾਂ ਦੇ ਵਿੱਚੋਂ ਧੀਆਂ ਜੇਕਰ ਇਹ ਦੋਨੋਂ ਖਤਮ ਹੋ ਗਏ ਨਾ ਫਿਰ ਅਸੀਂ ਇਹ ਸਮਝ ਲਈਏ ਵੀ ਜਿਹੜੀ ਸਾਡੀ ਪੂਰੀ ਲਾਈਫ ਆ ਉਹ ਖਤਮ ਹੈ ਜ਼ਿੰਦਗੀ ਦੀ ਕਹਾਣੀ ਖਤਮ ਹੈ ਕਿਉਂਕਿ ਔਰਤ ਦੇ ਨਾਲ ਸੰਸਾਰ ਹੈ ਅਤੇ ਔਰਤ ਨੇ ਹੀ ਇਸ ਸੰਸਾਰ ਨੂੰ ਅੱਗੇ ਲੈ ਕੇ ਜਾਣਾ ਠੀਕ ਹੈ ਕਿ ਆਦਮੀ ਅਤੇ ਔਰਤ ਇੱਕ ਪਹੀਏ ਦੇ ਦੋ ਪਹਿਲੂ ਨੇ ਦੋਨਾਂ ਦਾ ਇਕੱਠਾ ਚੱਲਣਾ ਲਾਜ਼ਮੀ ਹੈ ਲੇਕਿਨ ਔਰਤ ਨੂੰ ਆਪਣੀਆਂ ਜਿਹੜੀ ਇੰਟਰਨਲ ਪਾਵਰ ਹੈ ਉਸਨੂੰ ਪਹਿਚਾਨਣ ਦੀ ਬਹੁਤ ਅੱਜ ਵੀ ਬੇਸ਼ੱਕ ਅਸੀਂ ਬਹੁਤ ਅੱਗੇ ਆ ਗਏ ਹਾਂ ਅੱਜ ਵੀ ਤੁਸੀਂ ਦੇਖ ਲਿਓ ਵੀ ਜਿਹੜੀਆਂ ਮਹਿਲਾਵਾਂ ਹੈਗੀਆਂ ਨੇ ਬਹੁਤ ਵੱਡੇ ਵੱਡੇ ਕੱਲ੍ਹ ਹੀ ਤੁਸੀਂ ਸੁਣ ਰਹੇ ਹੋਵੋਗੇ ਮਨੀਸ਼ਾ ਗੁਲਾਟੀ ਨੂੰ ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਨੇ ਉੱਥੇ ਮੈਨੂੰ ਦੁੱਖ ਵੀ ਹੋਇਆ ਅਤੇ ਮੈਂ ਇੱਥੇ ਇਹ ਗੱਲ ਤੁਹਾਨੂੰ ਜ਼ਰੂਰ ਦੱਸਣਾ ਚਾਹਾਂਗੀ ਕਿ ਲਾਅ ਦੀ ਵਿਦਿਆਰਥਣ ਫੋਰਥ ਈਅਰ ਉਸਦਾ ਔਰ ਉਹ ਲੜਕੀ ਆਪਣੀ ਕੰਪਲੇਂਟ ਕਾਨੂੰਨ ਦੇ ਕੋਲ ਲੈ ਕੇ ਜਾ ਰਹੀ ਹੈ ਕਿ ਕਿਸੇ ਮੁੰਡੇ ਨੂੰ ਉਸਨੂੰ ਤੰਗ ਪਰੇਸ਼ਾਨ ਕੀਤਾ ਉਸਨੂੰ ਗੰਦੀਆਂ ਗਾਲਾਂ ਕੱਢੀਆਂ ਅਤੇ ਉਹ ਆਪਣੀ ਐਪਲੀਕੇਸ਼ਨ ਲੈ ਕੇ ਮੈਡਮ ਮਨੀਸ਼ਾ ਗੁਲਾਟੀ ਕੋਲ ਗਏ ਨੇ ਜਦੋਂ ਕਾਨੂੰਨ ਦੀ ਪੜ੍ਹਾਈ ਕਰਨ ਵਾਲੀਆਂ ਸਾਡੀਆਂ ਬੱਚੀਆਂ ਕਾਨੂੰਨ ਦੇ ਕੋਲ ਜਾ ਕੇ ਇਨਸਾਫ ਦੀ ਮੰਗ ਕਰਦੀਆਂ ਨੇ ਅਤੇ ਅਸੀਂ ਦੇਖੀਏ ਕਿ ਗਰਾਊਂਡ 'ਤੇ ਸਾਡੀ ਜਿਹੜੀ ਹੈਗੀ ਸਿਚੁਏਸ਼ਨ ਕੀ ਹੈ ਸੋ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਔਰਤ ਨੂੰ ਅੰਦਰ ਤੋਂ ਜਾਗਰੂਕ ਹੋਣ ਦੀ ਲੋੜ ਹੈ ਆਪਣੇ ਹੱਕਾਂ ਨੂੰ ਸਮਝਣ ਦੀ ਲੋੜ ਹੈ ਕਹਿੰਦੇ ਜ਼ੁਲਮ ਕਰਨ ਵਾਲੇ ਨਾਲੋਂ ਜ਼ੁਲਮ ਸਹਿਣਾ ਜ਼ਿਆਦਾ ਵੱਡਾ ਪਾਪ ਹੈ ਕਦੇ ਵੀ ਜ਼ੁਲਮ ਨੂੰ ਸਹਿਣਾ ਨਹੀਂ ਚਾਹੀਦਾ ਹਮੇਸ਼ਾ ਉਸਦੇ ਖਿਲਾਫ਼ ਅੱਗੇ ਆਓ ਆਵਾਜ਼ ਉਠਾਓ ਅਤੇ ਜਦੋਂ ਤੁਸੀਂ ਆਪ ਆਵਾਜ਼ ਉਠਾਓਗੇ ਸਾਡੇ ਗੁਰੂ ਸਾਹਿਬਾਨ ਨੇ ਵੀ ਹਮੇਸ਼ਾ ਹੀ ਇਹ ਕਿਹਾ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਅਸੀਂ ਸਾਰੇ ਭਲੀ ਭਾਂਤ ਸਾਰੇ ਪੰਜਾਬ ਇਤਿਹਾਸ ਨੂੰ ਜਦੋਂ ਪੜ੍ਹਦੇ ਹਾਂ ਤਾਂ ਸਾਰੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ ਗੁਰੂ ਸਾਹਿਬਾਨ ਨੇ ਹਮੇਸ਼ਾ ਹੀ ਕਿਹਾ ਹੈ ਕਿ ਆਪਣੀ ਆਵਾਜ਼ ਨੂੰ ਬੁਲੰਦ ਕਰੋ ਜਦੋਂ ਤੁਹਾਡੀ ਆਵਾਜ਼ ਨੂੰ ਦਬਾਇਆ ਜਾਂਦਾ ਹੈ ਉਸ ਆਵਾਜ਼ ਨੂੰ ਬੁਲੰਦ ਤੁਸੀਂ ਆਪ ਕਰਨਾ ਹੈ ਜਦੋਂ ਤੁਸੀਂ ਇਹ ਚੀਜ਼ ਨੂੰ ਸਮਝ ਲਿਆ ਸੋਚ ਲਿਆ ਕਿ ਹਾਂ ਇਸ ਚੀਜ਼ ਨੂੰ ਮੈਂ ਬੁਲੰਦ ਕਰਨਾ ਤਾਂ ਫਿਰ ਰਾਹ ਜਿਹੜੇ ਨੇ ਆਪਣੇ ਆਪ ਖੁੱਲ੍ਹਦੇ ਜਾਂਦੇ ਨੇ ਇਸ ਬੱਚੀ ਨੇ ਵੀ ਜਿਹੜੀ ਇਹਦੇ ਅੰਦਰ ਲਗਨ ਸੀ ਮਨ ਸੀ ਕਿ ਮੈਂ ਕਿਤੇ ਨਾ ਕਿਤੇ ਅੱਗੇ ਵਧਣਾ ਹੈ ਬਥੇਰੀਆਂ ਹਰ ਇੱਕ ਇਨਸਾਨ ਦੀਆਂ ਹਮੇਸ਼ਾ ਇੱਕ ਗੱਲ ਯਾਦ ਰੱਖੋ ਕਦੇ ਵੀ ਤੰਗੀਆਂ ਤੁਰਸ਼ੀਆਂ ਦਾ ਭਾਂਡਾ ਜਿਹੜਾ ਕਿਸੇ ਦੂਸਰੇ ਦੇ ਸਿਰ ਨਾ ਫੋੜੋ ਉਸ ਭਾਂਡੇ ਨੂੰ ਤੁਸੀਂ ਆਪਣੇ ਹੀ ਸਿਰ ਫੋੜ ਕੇ ਅੱਗੇ ਵਧਣ ਦਾ ਯਤਨ ਕਰੋ ਅੱਛਾ ਮੈਡਮ ਤੁਹਾਡੇ ਟਰੱਸਟ ਨੇ ਇੱਕ ਹੈਲਪਲਾਈਨ ਨੰਬਰ ਜਾਰੀ ਕੀਤਾ ਜੇ ਤੁਸੀਂ ਉਹ ਹੈਲਪਲਾਈਨ ਨੰਬਰ ਵੀ ਦੱਸ ਦਿਓ ਤਾਂ ਮਤਲਬ ਜਿੰਨੀਆਂ ਹੋਰ ਕੁੜੀਆਂ ਜਿਨ੍ਹਾਂ ਨੂੰ ਤੁਹਾਡੀ ਮਦਦ ਦੀ ਲੋੜ ਹੈਗੀ ਹੈ ਉਹਨਾਂ ਕੋਲ ਤਾਂ ਕਿ ਇਹ ਨੰਬਰ ਪਹੁੰਚ ਸਕੇ ਜੀ ਬਿਲਕੁਲ ਦੇਖੋ ਅਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰਾਂਗੇ ਕਿਉਂਕਿ ਕਿਸੇ ਵੀ ਪਰਿਵਾਰ ਦੇ ਵਿੱਚ ਜੇਕਰ ਕੋਈ ਮਹਿਲਾ ਕਿਸੇ ਤਰੀਕੇ ਨਾਲ ਪੀੜਿਤ ਆ ਜੇਕਰ ਉਹਦੇ ਉੱਤੇ ਕਿਸੇ ਤਰੀਕੇ ਨਾਲ ਪਰਿਵਾਰ ਦੇ ਵੱਲੋਂ ਜਿਹੜਾ ਹੈਗਾ ਕਹਿਰ ਢਾਇਆ ਜਾ ਰਿਹਾ ਸਿੱਧੇ ਤੌਰ 'ਤੇ ਅਸੀਂ ਜਾ ਕੇ ਉਹਨਾਂ ਦੇ ਪਰਿਵਾਰ ਦੇ ਨਾਲ ਜਿਹੜਾ ਹੈਗਾ ਗੱਲਬਾਤ ਨਹੀਂ ਕਰ ਸਕਦੇ ਲੇਕਿਨ ਹਾਂ ਕਾਨੂੰਨ ਇੱਕ ਬਹੁਤ ਵੱਡੀ ਚੀਜ਼ ਹੈ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਅਸੀਂ ਉਸ ਲੜਕੀ ਦੀ ਉਸ ਬੱਚੀ ਦੀ ਮਦਦ ਜ਼ਰੂਰ ਕਰਾਂਗੇ ਪਿੱਛੇ ਜਿਹੇ ਵੀ ਇੱਕ ਦੋ ਖਬਰਾਂ ਐਸੀਆਂ ਤੁਹਾਡੇ ਸਾਹਮਣੇ ਆਈਆਂ ਹੋਣਗੀਆਂ ਹਾਂ ਰਸਨਹੇੜੀ ਦਾ ਵੀ ਮਾਮਲਾ ਆਇਆ ਸੀਗਾ ਪਰ ਠੀਕ ਹੈ ਹੋ ਸਕਦਾ ਹੈ ਕਈ ਵਾਰੀ ਇਹ ਚੀਜ਼ ਮੌਕੇ 'ਤੇ ਸਮਝਣੀ ਬੜੀ ਔਖੀ ਹੋ ਜਾਂਦੀ ਹੈ ਕਿ ਮਤਲਬ ਜਿਹੜੀ ਗਲਤੀ ਕਿਸ ਦੀ ਆ ਕਿ ਉਹ ਸਹੁਰਾ ਪਰਿਵਾਰ ਦੀ ਹੈ ਜਾਂ ਕਿ ਉਹ ਪੇਕੇ ਪਰਿਵਾਰ ਦੀ ਆ ਅਸੀਂ ਜਜਮੈਂਟ ਨਹੀਂ ਕਰ ਸਕਦੇ ਕਿਉਂਕਿ ਜਦੋਂ ਦੁੱਖ ਹੁੰਦਾ ਹੈਗਾ ਬੰਦੇ ਨੂੰ ਤਾਂ ਉਦੋਂ ਦੇਖਣਾ ਬੰਦਾ ਜਿਹੜਾ ਬੰਦਾ ਰੋ ਰਿਹਾ ਜਾਂ ਪਰੇਸ਼ਾਨ ਹੈਗਾ ਇਨਸਾਨ ਉਹਨੂੰ ਹੀ ਜਿਹੜਾ ਹੈਗਾ ਸਪੋਰਟ ਕਰਨ ਦੇ ਐਫਰਟ ਕਰਦਾ ਬਿਲਕੁਲ ਜਜਮੈਂਟ ਮੌਕੇ ਤੇ ਕਰਨੀ ਬੜੀ ਔਖੀ ਆ ਲੇਕਿਨ ਹਾਂ ਇਨਸਾਨੀਅਤ ਦੇ ਨਾਤੇ ਜਿਹੜਾ ਸਾਡਾ ਫਰਜ਼ ਬਣਦਾ ਸੀ ਉਸ ਲੇਡੀ ਨੂੰ ਜਿਹੜਾ ਹਸਪਤਾਲ ਪਹੁੰਚਾਉਂਦਾ ਉਹ ਅਸੀਂ ਪਹੁੰਚਾਇਆ ਤੇ ਇਸੇ ਤਰੀਕੇ ਇਨਸਾਨੀਅਤ ਦੇ ਨਾਤੇ ਦਿਸ਼ਾ ਟਰੱਸਟ ਦਾ ਜਿਹੜੇ ਵੀ ਫਰਜ਼ ਬਣਦੇ ਨੇ ਉਹ ਅਸੀਂ ਲਗਾਤਾਰ ਕਰਦੇ ਰਵਾਂਗੇ ਤੇ ਨੰਬਰ ਦੀ ਤੁਸੀਂ ਗੱਲ ਕੀਤੀ ਸੀ ਮੈਂ ਆਪਣੇ ਭੈਣਾਂ ਨੂੰ ਆਪਣੀਆਂ ਬੱਚੀਆਂ ਨੂੰ ਅਤੇ ਉਹ ਮਹਿਲਾਵਾਂ ਜੋ ਕੁਝ ਵੱਖਰਾ ਕਰਨਾ ਚਾਹੁੰਦੀਆਂ ਨੇ ਜਾਂ ਫਿਰ ਘਰੇਲੂ ਹਿੰਸਾ ਤੋਂ ਪੀੜਿਤ ਨੇ ਜਾਂ ਫਿਰ ਨੌਕਰੀ ਦੀ ਤਲਾਸ਼ ਵਿੱਚ ਨੇ ਜਾਂ ਫਿਰ ਉਹਨਾਂ ਦੇ ਅੰਦਰ ਕੁਝ ਕਰਨ ਦਾ ਜਿਹੜਾ ਹੈਗਾ ਜਜ਼ਬਾ ਹੈ ਉਹ ਸਾਡੇ ਨਾਲ ਸੰਪਰਕ ਜ਼ਰੂਰ ਕਰਨ ਸਾਡੇ ਟਰੱਸਟ ਦੇ ਨਾਲ ਆ ਕੇ ਜੁੜਨ ਇਸ ਸਮੇਂ ਜੇਕਰ ਮੈਂ ਟਰੱਸਟ ਦੀ ਗੱਲ ਕਰਾਂ ਤਾਂ ਵੱਡੀ ਤਾਦਾਦ ਦੇ ਵਿੱਚ ਮਹਿਲਾਵਾਂ ਸਾਡੇ ਨਾਲ ਜੁੜੀਆਂ ਹੋਈਆਂ ਨੇ ਦੈਟ ਆਰ ਨੋਟ ਓਨਲੀ ਫਰੋਮ ਦਾ ਗਰਾਊਂਡ ਲੈਵਲ ਜੇਕਰ ਮੈਂ ਅਪਰ ਲੈਵਲ 'ਤੇ ਵੀ ਗੱਲ ਕਰਾਂ ਤਾਂ ਬਹੁਤ ਸਾਰੀਆਂ ਹਾਈ ਜਿਹੜੀਆਂ ਪ੍ਰੋਫਾਈਲ ਆਫੀਸਰਸ ਨੇ ਜਾਂ ਫਿਰ ਐਡਵੋਕੇਟਸ ਨੇ ਜਾਂ ਫਿਰ ਡਾਕਟਰਸ ਨੇ ਜੇਕਰ ਗੱਲ ਕਰਾਂ ਤਾਂ ਸਾਡੇ ਚੇਅਰਪਰਸਨ ਵੀ ਜਿਹੜੇ ਹੈਗੇ ਨੇ ਉਹ ਇੱਕ ਡਾਕਟਰ ਨੇ ਆਪਣਾ ਇੱਕ ਹਸਪਤਾਲ ਚਲਾਉਂਦੇ ਨੇ ਪਹਿਲਾਂ IBY ਹਸਪਤਾਲ ਦੇ ਵਿੱਚ ਜਿਹੜੇ
ਹੈਗੇ ਉਹ ਡਾਇਰੈਕਟਰ ਸੀਗੇ, ਹੁਣ ਰੈਡੀਸਨ ਹੋਸਪਿਟਲ ਆ ਉਹਨਾਂ ਦਾ ਆਪਣਾ ਲਾਂਡਰ ਰੋਡ ਦੇ ਉੱਤੇ ਉਹ ਚਲਾ ਰਹੇ ਨੇ। ਉਹ ਵੀ ਇੱਕ ਔਰਤ ਹੈ, ਹੈ ਨਾ। ਇਸੇ ਤਰੀਕਾ ਔਰਤ ਦੇ ਅੰਦਰ ਜਿਹੜੀ ਹੈਗੀ ਹੈ ਸ਼ਕਤੀ ਬਹੁਤ ਹੈ, ਲੇਕਿਨ ਉਹਨੂੰ ਪਤਾ ਨਹੀਂ ਹੈ, ਉਹਨੂੰ ਪਹਿਚਾਣ ਨਹੀਂ ਹੈ ਕਿ ਮੈਂ ਆਪਣੀ ਪਹਿਚਾਣ ਕਰਨੀ ਕਿਵੇਂ ਆ। ਜਦੋਂ ਇਸ ਗੱਲ ਦੀ ਪਹਿਚਾਣ ਆ ਗਈ, ਫਿਰ ਬੁਲੰਦੀ ਦੇ ਜਿਹੜੇ ਦਰਵਾਜ਼ੇ ਆਪਣੇ ਆਪ ਖੁੱਲ੍ਹਦੇ ਚਲੇ ਜਾਣਗੇ, ਰਾਹ ਵੀ ਖੁੱਲ੍ਹਦੇ ਜਾਣਗੇ। ਨੰਬਰ ਦੀ ਤੁਸੀਂ ਗੱਲ ਕੀਤੀ ਸੀ, ਨੰਬਰ ਹੈ ਮੇਰਾ 9914127999। ਇੱਕ ਵਾਰੀ ਫਿਰ ਤੋਂ ਤੁਹਾਨੂੰ ਸਾਰਿਆਂ ਨੂੰ ਦੱਸ ਦੇਵਾਂ, ਇਹ ਨੰਬਰ 9914127999। ਇਹ ਨੰਬਰ ਹਮੇਸ਼ਾ ਮੇਰੇ ਕੋਲ ਹੁੰਦਾ, ਤੁਸੀਂ ਕਿਸੇ ਵੀ ਸਮੇਂ ਇਸ ਨੰਬਰ 'ਤੇ ਕਾਲ ਕਰਕੇ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਕਿਸੇ ਵੀ ਤਰੀਕੇ ਦੀ ਤੁਹਾਡੀ ਕੋਈ ਜਿਹੜੀ ਪਰੇਸ਼ਾਨੀ ਆ, ਬੀਇੰਗ ਅ ਲੇਡੀ, ਜੇਕਰ ਤੁਸੀਂ ਕਿਸੇ ਤਰੀਕੇ ਦੇ ਨਾਲ ਜਿਹੜਾ ਹੈਗਾ ਦੁੱਖ ਮਹਿਸੂਸ ਕਰਦੇ ਹੋ ਜਾਂ ਕਿਤੇ ਤੁਹਾਡੇ 'ਤੇ ਕੋਈ ਹਿੰਸਾ ਹੋ ਰਹੀ ਹੈ, ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਇਨਸਾਫ ਦਿਵਾਉਣ ਦੇ ਲਈ ਮੇਰਾ ਯਤਨ ਜ਼ਰੂਰ ਹੋਏਗਾ, ਲੇਕਿਨ ਬੀਇੰਗ ਆ ਇੱਕ ਆਪਾਂ ਕਹਿੰਦੇ ਹਾਂ ਕਿ ਅਸੀਂ ਹਾਂ ਬੀਇੰਗ ਅ ਲੇਡੀ, ਮੇਰੇ ਵੀ ਕੁਝ ਜਿਹੜੀਆਂ ਹੈਗੇ ਨੇ ਦਾਇਰੇ ਨੇ, ਹਰ ਇੱਕ ਨੂੰ ਦਾਇਰੇ ਦੇ ਵਿੱਚ ਰਹਿ ਕੇ ਜਿਹੜਾ ਕੰਮ ਕਰਨਾ ਪੈਂਦਾ, ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਸਾਡਾ ਟਰੱਸਟ ਕੰਮ ਕਰੇਗਾ, ਲੇਕਿਨ ਡੈਫੀਨੇਟਲੀ ਵੀ ਵਿਲ ਹੈਲਪ ਯੂ। ਅੱਜ ਮੈਨੂੰ ਇਸ ਬੱਚੀ ਨਾਲ ਮਿਲ ਕੇ ਔਰ ਹਰਦੀਪ ਮੈਡਮ ਜੀ, ਹਰਦੀਪ ਮੈਡਮ ਜੀ ਨਾਲ ਜਦੋਂ ਵੀ ਮਤਲਬ ਮੈਂ ਮਿਲਦੀ ਹਾਂ ਨਾ, ਮਤਲਬ ਇੰਨੀਆਂ ਪੋਜ਼ਿਟਿਵ ਵਾਈਬ੍ਰੇਸ਼ਨਸ ਆਉਂਦੀਆਂ, ਔਰ ਇਸ ਬੱਚੇ ਨੂੰ ਵੀ ਮਿਲ ਕੇ ਮਤਲਬ ਇੰਨਾ ਵਧੀਆ ਲੱਗਿਆ ਨਾ, ਮਤਲਬ ਮੈਂ ਆਪਣੇ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦੀ, ਸ਼ਬਦ ਬਹੁਤ ਘੱਟ ਨੇ ਇਹਨਾਂ ਮਤਲਬ ਖੁਸ਼ੀਆਂ ਨੂੰ ਬਿਆਨ ਕਰਨ ਵਾਸਤੇ। ਇਹਦੇ ਨਾਲ ਹੀ ਮੈਂ ਇਜਾਜ਼ਤ ਚਾਹਵਾਂਗੀ, ਧੰਨਵਾਦ। ਸਤਿ ਸ਼੍ਰੀ ਅਕਾਲ।